दल खालसा और शिरोमणि अकाली दल अमृतसर ने सरकार द्वारा खालिस्तान संघर्ष से जुड़े 9 लोगों को उग्रवादी घोषित करने के फैसले की कड़ी आलोचना करते हुए इस कदम को सिख कौम के अक्षर आजादी संघर्ष को दुनिया की निगाहों में बदनाम करने की चाल करार दिया है। पटियाला में आज दल खालसा के अध्यक्ष हरपाल सिंह चीमा और अकाली दल अमृतसर के जनरल कतर महेंद्र पाल सिंह ने कहा कि सरकार के इस फैसले को हम नहीं मानते और सरकार को भी अपील करते हैं कि वो इस फैसले को तुरंत वापस ले। प्रेस कॉन्फ्रेंस है जी, पिछले दिनों मिनिस्ट्री ऑफ होम अफेयर्स ने जिहड़े 9 सिख डेजिग्नेटेड किए एज ए टैररिस्ट, उस संबंध में अज असी दल खालसा ते श्रोमणी अकाली दल अमृतसर की दोनों की ज्वाइंट कॉन्फ्रेंस है। ये जो MHA का फैसला है मिनिस्ट्री ऑफ होम अफेयर का कि 9 सिख है जिहड़े जिन्होंने डेजिग्नेटेड टैररिस्ट डिकलेयर किया है, ये असी इनू निंदे हैं। इस फैसले को ये फैसला प्रोवोकेट करने वाला है, इलीगल है फैसला, और असी MHA दे मिनिस्टर साहब जिहड़े ने अमित शाह उन्होंने बेनती करते हैं कि यह जो फैसला इनू करैक्ट किया जाए तो वापस लिया जाए ये फैसला। सो ये अज की जी कॉन्फ्रेंस है जे जे 13 सिखा 13 आदमियों के जोड़े कोर्ट जे ने MHA ने टैरिस डिकलेयर किए गए थे उन्होंने 9 सिख से। साडा जो सिखा का इंटरनेशनल लैवल के उत्ते जो अक्ष बनया हुआ है, जिस तरीके दे नाल सिखां ने लंगर दी प्रथा पिछले समय दे विच हार्ड वर्किंग करके जो अपना अक्ष बनाया, उस अक्ष नूं ढा लाउण दा एक कारवाई है, उस अक्ष नूं खराब करन दी कारवाई है कि उहनूं एक बुरश लै के जिवें टैररिस्ट पेंट कर देना है, और उस तरीके दे नाल इन्हां ने कीता साडा अक्ष खराब करन दे लई एक कारवाई है जिहड़ी इन्हां ने कीती है। जिहड़े 9 सिख है उहनां नूं इन्हां ने अनलाफुल एक्टिविटी प्रिवेंशन एक्ट के जिहड़ा डेजिग्नेटेड किया टैररिस्ट डेजिग्नेटेड किया, ये जिहड़ा अनलाफुल एक्टिविटी प्रिवेंशन एक्ट है इहदी दुरवरतों हो रही है। 1967 दे विच बनिया सीगा और कई बार ये चेंज किया गया, अमेंडमेंट कीतियां गईयां ने, ज्यों ज्यों इन्हां दी इहदी दुरवरतों करदे आ उस तरीके दे नाल ही इहदी अमेंडमेंट कर लैंदे आ। पिछले साल इन्हां ने इहदे विच अमेंडमेंट कीती है कि इस अंडर सिर्फ ऑर्गनाइजेशन ही है जिहड़ियां उन्होंने टैररिस्ट डिकलेयर किया जा सकता सी जां अनलाफुल डिकलेयर किया जा सकती, पर हुण इन्हां ने व्यक्तिगत तौर के उत्ते भी इनू टैररिस्ट डिकलेयर करन दे लई यूज कर लग पिया इस एक्ट नूं, और इस एक्ट के थले इन्होंने ता ही अनलाफुल एक्टिविटी प्रिवेंशन एक्ट के थले ये 9 सिख है जिहड़े ये टैररिस्ट डेजिग्नेटेड टैररिस्ट किए आ। सो यह अनलाफुल एक्टिविटी प्रिवेंशन एक्ट नूं मिसयूज कर रहे हैं, इहदी दुरवरतों कर रहे हैं, और असी इन्हां ने पिछले सालों तो ही पिछले साल तो पहला जम्मू कश्मीर दे विच इन्हां ने मुसलमानां दे उत्ते दे जिहड़े हक सीगे जिहड़ा उन्हां दा 370 सीगा 35A सीगा उहनूं तोड़िया ते यूनियन टैरिटरी डिकलेयर कीती, मुड़ के CIA बना दिता, इन्हां ने मुसलमानां नूं टारगेट किया, और उस तो बाद जिहड़ा हुण सिखां दी वारी आई है ये सिखां नूं टारगेट कर रहे ने, और इसे ही इहदा पहला स्टैप है जिहड़ा अपना ये जिहड़ियां घट गिणतियां दे प्रति हिंदुस्तान दा जिहड़ी सोच है उहनूं निरंतर चलदे हुए जिहड़ा पहला स्टैप उहनां ने ये 9 सिखां नूं डेजिग्नेटेड टैररिस्ट डेजिग्नेटेड करके ये कीता है। अगे दिन पर दिन है जिहड़ी इहदी इहदी वधदी ही हालत होनी है घट गिणतियां दी इस हिसाब दे नाल। सो असी इस गल दे उत्ते इहदी बिल्कुल कंडेम करदे हां इस गल नूं, और इस गल नूं अमल दे विच लै के आउण दे लई इन्हां ने पिछले दिनां दे विच 20 दे रेफरेंडम नूं विच लै के और लै के थाई थाई इन्हां ने छापे मारे ने, और नौजवानां नूं थाणियां 'च बुलाया जांदा, उहनां दीआं फोटोआं लईआं जांदियां, उहनां दा सारा जिहड़ा ब्यौरा लाइफ दा उह लिखिआ जांदा, और उहनां नूं धमकाया धमकाया जा रिहा। इह पंजाब सरकार दी जिहड़ी इह आर्जिता फैलाउण वाली नीति है, असी इहनूं कंडेम करदे हां, और असी प्राइम मिनिस्टर चीफ मिनिस्टर नूं कहिंदे हां कि इहनूं जिन्नी छेती वी हो सकदा उन्नी छेती इस गल नूं बंद कीता जावे। अज्ज ही मान लो सवेरे
ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਕੁਲਵੀਰ ਸਿੰਘ ਬੜਾ ਪਿੰਡ ਉਹਨਾਂ ਦੇ ਘਰ ਦੇ ਵਿੱਚ ਛਾਪਾ ਮਾਰਿਆ ਗਿਆ ਔਰ ਉੱਥੇ ਉਹਨਾਂ ਦੀ ਵਾਈਫ ਨੂੰ ਧਮਕਾਇਆ ਗਿਆ ਕਿ ਇੱਥੇ ਕੋਈ ਬੰਦਾ ਨਹੀਂ ਆਉਣਾ। ਸੋ ਇਹ ਧਮਕਾਉਣ ਦੀ ਜਿਹੜੀ ਨੀਤੀ ਹੈ ਇਹਨੂੰ ਅਸੀਂ ਚੀਫ ਮਿਨਿਸਟਰ ਪੰਜਾਬ ਨੂੰ ਕਹਿੰਦੇ ਹਾਂ ਛੇਤੀ ਤੋਂ ਛੇਤੀ ਇਸ ਨੀਤੀ ਨੂੰ ਬੰਦ ਕੀਤਾ ਜਾਵੇ। ਸੋ ਇਹ ਕਾਰਵਾਈਆਂ ਨੇ ਔਰ ਇਸ ਸਾਰੀਆਂ ਗੱਲਾਂ ਦੇ ਲਈ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਜਿਵੇਂ ਕਿ ਅਕਾਲੀ ਦਲ ਹੋਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਈ, ਉਹਨਾਂ ਨੇ ਬਿਲਕੁਲ ਚੁੱਪ ਧਾਰੀ ਹੋਈ ਆ ਔਰ ਅਸੀਂ ਕਹਿੰਦੇ ਹਾਂ ਵੀ ਉਹ ਇਸ ਦਾ ਸੈਂਟਰ ਗੌਰਮੈਂਟ ਦਾ ਸੈਂਟਰ ਗੌਰਮੈਂਟ ਦੀਆਂ ਨੀਤੀਆਂ ਦਾ ਸਾਥ ਦੇ ਕੇ ਕੌਮ ਦੇ ਲਈ ਬਹੁਤ ਘਾਤਕ ਇਹ ਸਿੱਧ ਹੋ ਰਹੇ ਨੇ। ਸੋ ਇਹ ਸਾਰੀ ਜੋ ਮੋਟੇ ਮੋਟੇ ਪੁਆਇੰਟ ਆ ਆਪ ਜੀ ਨੂੰ ਬੇਨਤੀ ਕੀਤੀ ਆ ਇਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਅੱਜ ਦੀ ਇਹ ਕਾਰਵਾਈ ਸੀਗੀ ਔਰ ਅੱਜ ਦੀ ਪ੍ਰੈਸ ਕਾਨਫਰੰਸ ਸੀਗੀ। ਜਿਹੜੇ ਨੌ ਆਤੰਕੀ ਜਿਹੜੇ ਕਹੇ ਜਾ ਰਹੇ ਆ ਵੀ ਜਿਹੜੇ ਇਹਨਾਂ ਨੂੰ ਆਪਾਂ ਭਾਰਤ ਸਰਕਾਰ ਨੇ ਐਲਾਨਿਆ, ਇਹ ਕਿਹੜੇ ਰਾਜਾਂ ਤੋਂ ਰਹਿਣ ਵਾਲੇ ਸੀਗੇ? ਇਹ ਨਹੀਂ, ਇਹ ਸਾਰੇ ਮਤਲਬ ਸਿੱਖ ਨੇ, ਕੁਛ ਵਿਦੇਸ਼ਾਂ ਨੂੰ ਬਿਲੋਂਗ ਕਰਦੇ ਨੇ ਵਿਦੇਸ਼ਾਂ, ਪਰ ਹੈ ਸਿੱਖ ਨੇ। ਇਸ ਟਾਈਮ ਇਹ ਪੰਜਾਬ 'ਚ ਨਹੀਂ ਹੈਗੇ, ਹਿੰਦੁਸਤਾਨ ਦੇ ਵਿੱਚ ਨਹੀਂ, ਬਾਹਰ ਇੰਡੀਅਨ ਬੋਰਨ ਹੈ, ਸਾਰੇ ਕੋਈ ਇੰਡੀਅਨ ਬੋਰਨ ਹੈ, ਕੋਈ ਬਾਹਰ ਦੇ ਵੀ ਬੋਰਨ ਹੋ ਸਕਦਾ। ਜਿਹੜੇ ਦੋ ਕਹਿ ਰਹੇ ਸੀ ਅੱਜ ਉਹ ਗ੍ਰਿਫਤਾਰ ਕੀਤੇ ਵਾਲੇ ਸਾਥੀ ਕੱਲ੍ਹ, ਉਹਦੇ ਥੱਲੇ ਇਹਨਾਂ ਨੇ ਕੀਤਾ ਵੀ ਜਿਹੜੀਆਂ ਇਹਨਾਂ ਨੂੰ ਬੰਦਿਆਂ ਦੀਆਂ ਕਾਰਵਾਈਆਂ ਦੇਸ਼ ਦੇ ਵਿਰੋਧੀ ਲੱਗਦੀਆਂ ਨੇ ਜਾਂ ਇਲੀਗਲ ਲੱਗਦੀਆਂ ਨੇ, ਉਹ ਚਾਹੇ ਦੇਸ਼ ਦੇ ਵਿੱਚ ਰਹਿਣ ਵਾਲਾ ਹੋਵੇ ਚਾਹੇ ਵਿਦੇਸ਼ ਦੇ ਵਿੱਚ ਰਹਿ ਰਿਹਾ ਹੋਵੇ, ਇਹਨਾਂ ਨੇ ਉਹਨਾਂ ਨੂੰ ਅਨਲਾਫੁਲ ਐਕਟੀਵਿਟੀ ਐਕਟ ਦੇ ਥੱਲੇ ਡੈਜੀਗਨੇਟਡ ਕੀਤਾ ਔਰ SFA ਜਿਹਨੂੰ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਸਿੱਖ ਫੋਰ ਜਸਟਿਸ, ਉਹਨਾਂ ਨੇ ਹਿੰਦੁਸਤਾਨ 'ਚੋਂ ਬੈਨ ਕੀਤਾ ਇਹਨਾਂ ਦਾ। ਇਹਦੇ 'ਚ ਪੰਜਾਬ ਸਰਕਾਰ ਦਾ ਕੀ ਰਿਐਕਸ਼ਨ? ਦੇਖੋ, ਪੰਜਾਬ ਸਰਕਾਰ ਦਾ ਰਿਐਕਸ਼ਨ ਇਹ ਹੈ ਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਨੌਜਵਾਨਾਂ ਨੂੰ, ਸਿੱਖ ਨੌਜਵਾਨਾਂ ਨੂੰ ਬੜੇ ਬੁਰੇ ਤਰੀਕੇ ਦੇ ਨਾਲ ਤੰਗ ਕਰ ਰਹੀ ਹੈ। ਉਹਨਾਂ ਨੂੰ ਘਰਾਂ ਤੋਂ ਬੁਲਾ ਕੇ ਥਾਣਿਆਂ 'ਚ ਬੁਲਾਇਆ ਜਾਂਦਾ ਹੈ ਜਿੱਦਾਂ ਪਹਿਲਾਂ ਦੱਸਿਆ ਤੁਹਾਨੂੰ, ਔਰ ਉਹਨਾਂ ਦੀਆਂ ਫੋਟੋਆਂ ਲੈ ਜਾਇਆ ਜਾਂਦਾ, ਬਿਊਰਾ ਉਹਨਾਂ ਦਾ ਲਿਖਿਆ ਜਾਂਦਾ, ਉਹਨਾਂ ਦੇ ਘਰਦਿਆਂ ਨੂੰ ਧਮਕਾਇਆ ਜਾਂਦਾ ਔਰ ਫਿਰ ਪਿੰਡ ਦੇ ਵਿੱਚੋਂ ਪੰਚਾਇਤ ਬੁਲਾ ਕੇ ਉਹਨੂੰ, ਪੰਚਾਇਤ ਬੁਲਾਉਣ ਤੋਂ ਬਾਅਦ ਉਹਨੂੰ ਪੰਚਾਇਤ ਦੀ ਸ਼ੋਰਟੀ ਦੇ ਉੱਤੇ ਉਹਨੂੰ ਛੱਡਿਆ ਜਾ ਰਿਹਾ। ਮਤਲਬ ਪੰਜਾਬ ਸਰਕਾਰ ਹੈ ਜਿਹੜੀ ਇਹ ਪਿਛਲੇ ਤਰ੍ਹਾਂ ਜਿੱਦਾਂ 84 ਦੇ ਵਿੱਚ ਸਰਕਾਰ 84 ਤੋਂ ਬਾਅਦ ਨੌਜਵਾਨਾਂ ਨੂੰ ਜਿਹੜੇ ਅੰਮ੍ਰਿਤਧਾਰੀ ਸੀਗੇ ਉਹਨਾਂ ਨੂੰ ਡਰਾ ਧਮਕਾ ਰਹੀ ਸੀ, ਇਸੇ ਤਰੀਕੇ ਦੇ ਨਾਲ ਹੁਣ ਸਰਕਾਰ ਹੈ ਜਿਹੜੀ ਉਹਨਾਂ ਨੂੰ ਡਰਾ ਧਮਕਾ ਰਹੀ ਆ। ਅੰਮ੍ਰਿਤਸਰ ਅਤੇ ਦਲ ਖਾਲਸਾ ਦੀ ਇਹ ਜੁਆਇੰਟ ਤੌਰ 'ਤੇ ਹੈ ਅਤੇ ਸਾਡਾ ਇੱਕੋ ਸਟੈਂਡ ਹੈ। ਜਿਹੜਾ ਚੀਮਾ ਸਾਹਿਬ ਨੇ ਓਬਜੈਕਸ਼ਨ ਆਪ ਜੀ ਨੂੰ ਦੱਸਿਆ ਸਾਡੀਆਂ ਧਿਰਾਂ ਦਾ ਹੈ, ਉਹਦੇ ਨਾਲ ਮੈਂ ਇੱਕ ਚੀਜ਼ ਹੋਰ ਜੋੜਨਾ ਚਾਹੁੰਦਾ ਕਿ ਜਿਵੇਂ ਹੁਣ ਇੱਕਦਮ ਲਿਸਟ ਜਾਰੀ ਕਰ ਦਿੱਤੀ ਗਈ ਕਿ ਇਹ 9 ਸਿੱਖ ਜਿਹੜੇ ਨੇ ਇਹ ਟੈਰੋਰਿਸਟ ਨੇ, ਇਸੇ ਤਰ੍ਹਾਂ 84 ਤੋਂ ਬਾਅਦ ਇੱਕ ਲਿਸਟ ਜਾਰੀ ਕੀਤੀ ਜਿਹੜੀ ਕਿ ਜਾਰੀ ਵੀ ਨਹੀਂ ਕੀਤੀ ਪਰ ਮੀਡੀਆ ਦੇ ਰਾਹੀਂ ਜਾਰੀ ਕਰਵਾਈ ਗਈ ਕਿ ਕੁਝ ਐਸੀ ਲਿਸਟ ਹੈ ਜਿਹਨੂੰ ਇਹ ਕਾਲੀ ਸੂਚੀ ਕਹਿੰਦੇ ਸੀ ਅਤੇ ਬਲੈਕ ਲਿਸਟ ਕਰਕੇ, ਕਿ ਜਿਹੜੇ ਬੰਦੇ ਸਿੱਖ ਵਿਦੇਸ਼ਾਂ ਵਿੱਚ ਰਹਿੰਦੇ ਨੇ ਉਹ ਇੰਡੀਆ ਵਿੱਚ ਆਉਣਗੇ ਤਾਂ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ, ਪਰ ਨਾ ਤਾਂ ਅੱਜ ਤੱਕ ਨਾਂ ਦੱਸਿਆ, ਸਿਰਫ ਇਹ ਸੋਰਸਿਸ ਰਾਹੀਂ ਖਬਰ ਦਿੰਦੇ ਰਹੇ ਨੇ ਇੰਡੀਆ ਗੌਰਮੈਂਟ। ਇਹ ਇਸ ਉਸ ਵਕਤ ਵੀ ਕਨਿਸ਼ਕ ਹਵਾਈ ਕਾਂਡ ਜਿਹੜਾ ਹੋਇਆ ਸੀ ਉਹਦੇ ਵਿੱਚ ਸਿੱਖਾਂ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਬਲੈਕ ਸੂਚੀ ਜਾਰੀ ਕਰਕੇ, ਅਤੇ ਇਹ ਅੱਜ ਜਿਵੇਂ ਚੀਮਾ ਸਾਹਿਬ ਨੇ ਦੱਸਿਆ ਇਹ ਅੱਜ ਵੀ ਕੀਤੀ ਹੈ। ਮੈਂ ਹੁਣ ਆਪਣੇ ਤੌਰ 'ਤੇ ਦੋ ਗੱਲਾਂ ਆਪ ਜੀ ਨਾਲ ਇਸ ਮਾਮਲੇ 'ਤੇ ਸਾਂਝੀਆਂ ਕਰਨਾ ਚਾਹੁੰਦਾ। ਪਹਿਲੀ ਇਹ ਹੈ ਕਿ ਜਦੋਂ ਇਹ ਕੇਸ ਦਰਜ ਕਰਦੇ ਨੇ, ਜਿਵੇਂ ਹੁਣ ਮੇਰੇ ਇੱਕ ਭਰਾ ਨੇ ਕਿਹਾ ਸੀ ਵੀ ਅੱਜ ਕੋਈ ਬੰਦਾ ਫੜਿਆ ਗਿਆ, ਇਹ ਫੜਿਆ ਗਿਆ ਜਾਂ ਛੱਡ ਗਿਆ, ਅਸੀਂ 40 ਸਾਲ ਤੋਂ ਦੇਖ ਰਹੇ ਹਾਂ ਵੀ ਕਿਸੇ ਦੇ ਉੱਤੇ ਵੀ ਕੋਈ ਵੀ ਜਿਹੜਾ ਕੇਸ ਹੈ ਉਹ ਸਾਬਤ ਨਹੀਂ ਹੁੰਦਾ। ਜਿਵੇਂ ਇਹਨਾਂ ਨੇ ਉਦਾਹਰਣ ਦਿੱਤੀ ਹੈ, ਬੜਾ ਪਿੰਡ ਸਾਹਿਬ ਆਪ ਤਾਂ ਜੇਲ੍ਹ 'ਚ ਨੇ ਪਰ ਉਹਦੇ ਘਰ ਰੇਡ ਪੈ ਰਹੀ ਹੈ, ਜਿਹੜੇ ਬੰਦੇ ਨੂੰ ਉਹਨਾਂ ਨੇ ਪੁੱਛਣਾ ਹੈ ਉਹ ਤਾਂ 4 ਸਾਲ ਤੋਂ ਕਿਸੇ ਹੋਰ ਕੇਸ 'ਚ ਜੇਲ੍ਹ 'ਚ ਹੈ। ਇਸੇ ਤਰ੍ਹਾਂ ਹੀ ਮੈਂ ਕਹਾਂਗਾ ਕਿ ਸਿਮਰਨਜੀਤ ਸਿੰਘ ਮਾਨ 'ਤੇ 73 ਕੇਸ ਇਹਨਾਂ ਨੇ ਦੇਸ਼ ਧਰੋਹੀ ਦੇ ਲਾਏ, ਇੱਕ ਵੀ ਕੇਸ ਜਿਹੜਾ ਹੈ ਉਹ ਪ੍ਰੂਵ ਨਹੀਂ ਹੋ ਸਕਿਆ। ਪਰ ਉਹ ਜਿਹੜੀ ਹਰਾਸਮੈਂਟ ਹੋਈ ਆ ਜਾਂ ਸਾਡਾ ਇਮੇਜ ਖਰਾਬ ਕਰ ਕੀਤਾ ਗਿਆ ਉਹਦਾ ਜਵਾਬ ਕੌਣ ਦੇਊਗਾ? ਇਹਨਾਂ ਮੁੰਡਿਆਂ ਦਾ ਹੁਣ ਨਾਂ ਲੈ ਕੇ ਸਿੱਖਾਂ ਦਾ ਇਮੇਜ ਖਰਾਬ ਕੀਤਾ ਜਾ ਰਿਹਾ। ਸਿਮਰਨਜੀਤ ਸਿੰਘ ਮਾਨ ਦੇ ਉੱਤੇ ਇੱਕ ਕੇਸ ਦੇ ਉਦਾਹਰਣ ਦਿੰਦਾ, ਦਿੱਲੀ ਦੇ ਇੱਕ ਚੌਂਕੀ ਦੇ ਮੁਨਸ਼ੀ ਨੇ ਹੌਲਦਾਰ ਦੀ ਰਿਪੋਰਟ ਦੇ ਉੱਤੇ ਇੱਕ ਕੇਸ ਦਰਜ ਕੀਤਾ 1990-91 ਦੇ ਗੇੜ 'ਚ, ਅਤੇ 2006 ਦੇ ਵਿੱਚ ਉਹਦਾ ਫੈਸਲਾ ਹੋਇਆ। 17 ਸਾਲ ਉਹ ਕੇਸ ਉਹਨਾਂ ਨੇ ਭੁਗਤਿਆ ਅਤੇ ਮੈਂ ਨਾਲ ਸੀ, ਜਿਹੜੀ ਪਟਿਆਲਾ ਹਾਊਸ ਕੋਰਟ ਹੈ ਜਿਹੜੀ ਅਦਾਲਤ ਦਿੱਲੀ 'ਚ, ਉਹਨਾਂ ਨੇ ਜੱਜ ਸਾਹਿਬ ਨੇ ਲੇਡੀ ਸੀ ਸਿੱਖ
उन्हें कहता भी मान साहब तुहानू असी बरी करते हैं। 17 साल बाद एक बंदे का इमेज उदी एनर्जी उदी मानसिक तशद्दुद दा शरीरक तशद्दुद ते मैनू पुछया उत्थे मीडिया ने भी तुहाडा की रिएक्शन, मान साहब नूं पुछया, मान साहब ने तो इन्ने ही कहा भी जस्ट डिलेड जस्ट डिनाइड। मैनू मैं नाल सी, ओह कहिंदे तुहाडा कोई रिएक्शन, मैं कहा जी मेरा तो एको ही रिएक्शन है, जे प्रधान साहब की मान साहब जगह तो मैं हुंदा तो मैं पुलिस नूं बेनती कर लैंदा भी मैनू जेल च बंद कर दो, मैनू आप ही ले आया करो, आप ही रोज़ मैं पंजाब तो हर महीने मान साहब वांग मैं पेशी ते नहीं आ सकता सी 17 साल। तो तीजी साड़ी मंग ये है दोवां धिरां दी कि जिहड़े साडे मसले ने ना सिखां दे, साडे कोई निजी मसले नहीं हैगे, साडे मसले ने एक पासे सी संघर्षी धिर आ, दूजे पासे स्टेट है। साडे मसलियां नूं कोई एक देश की अदालत विच सानूं इंसाफ नहीं मिल सकता, जो असीं 36 साल तो 40 साल तो देखते 1978 तो लैके अज तक साडे कोल सारा रिकॉर्ड है कि साडे कोल कोई भी ऐसा केस नहीं जिहड़ा प्रॉपरली सॉल्व होया होवे इंसाफ दे पॉइंट ऑफ व्यू दे नाल। इस करके असीं ये कहिंदे आ कि जदों इन्नियां वड्डियां दो धिरां एक पासे संघर्ष करन वाले जिहड़े अपना एक अड्ड देश बनाउणा चाहुंदे ने, ओह लोक ने एक पासे ओह दो देश है जिहड़ा चाहुंदा कि असीं इहनां नूं स्नब करना है, इहनां नूं दबाउणा है। सो इन्हां दी जिहड़ी आपस विच इंसाफ दी प्रक्रिया है वह इंटरनेशनल कोर्ट ऑफ जस्टिस दे विच होनी चाहीदी है, ना कि किसी एक देश दे कानूनी दायरे विच रह के। सो साडी इह मंग सर अज बरगाड़ी मामले दे विच जिहड़े गुरु ग्रंथ साहिब दे सरूप दा हो होया सी, उस 7 डेरा प्रेमियां नूं पुलिस ने गिरफ्तार कीता गया, ਤੁਹਾਨੂੰ ਕੀ ਲੱਗਦਾ ਜੀ ਹੁਣ ਇਹ ਮਾਮਲਾ ਹੱਲ ਹੋ ਜਾਊਗਾ ਜਾਂ ਕਮੇਟੀ ਪਾਉਣ ਜਾਂ ਲੀਪਾਪੋਤੀ ਕਰਨ ਵਾਲੀ ਕਾਰਵਾਈ ਹੈ? ਦੇਖੋ ਜਿਹੜੀ SIT ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਸੀ ਜੀ, ਉਹਨਾਂ ਨੇ ਵੀ ਇਨਵੈਸਟੀਗੇਸ਼ਨ ਕਰ ਲਈ ਸੀ, ਪਰ ਉਹਨਾਂ ਨੂੰ ਸਰਕਾਰੀ ਦਬਾਅ ਕਰਕੇ ਉਹ ਇਨਵੈਸਟੀਗੇਸ਼ਨ ਪਬਲਿਕ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਬਾਦਲ ਸਰਕਾਰ ਨੇ। ਉਹੀ SIT ਅਮਰਿੰਦਰ ਸਿੰਘ ਨੇ ਬਣਨ ਤੋਂ ਬਾਅਦ ਉਹਨਾਂ ਨੂੰ ਫਿਰ ਦੁਬਾਰਾ ਕੰਮ ਕਰਨ ਨੂੰ ਕਿਹਾ, ਉਹਨਾਂ ਨੇ ਉਹ ਜਿਹੜੇ ਤੁਸੀਂ ਡੇਰਾ ਪ੍ਰੇਮੀ ਕਹਿੰਦੇ ਹੋ ਅੱਜ ਦੀ ਖਬਰ ਤਾਂ ਮੈਂ ਪੜ੍ਹੀ ਨਹੀਂ, ਪਰ 9 ਡੇਰਾ ਪ੍ਰੇਮੀ ਉਹਨਾਂ ਨੇ ਗ੍ਰਿਫਤਾਰ ਕੀਤੇ, ਕਿਹਨੇ ਮਹਾਰਾਜ ਨੂੰ ਚੁੱਕਿਆ, ਕਿਹਨੇ ਉਹਨੂੰ ਪਾੜਿਆ, ਕਿਹਨੇ ਉਹਨੂੰ ਗੰਦੀ ਨਾਲੀ ਸੁੱਟਿਆ, ਇਹ ਸਾਰੀ ਗੱਲ ਮੀਡੀਆ ਰਾਹੀਂ DIG ਆਪਣਾ ਖੱਟੜਾ ਸਾਹਿਬ ਨੇ ਜਿਹੜੇ SIT ਦੇ ਹੈੱਡ ਸੀ ਦੱਸ ਦਿੱਤਾ ਸੀ। ਉਹ ਨਾਭਾ ਜੇਲ੍ਹ 'ਚ ਵੀ ਚਲੇ ਗਏ, ਪਰ ਸਾਰਿਆਂ ਨੂੰ ਜਮਾਨਤ ਮਿਲ ਕੇ ਬਾਹਰ ਵੀ ਆ ਗਏ। ਅਤੇ ਦੂਜੇ ਪਾਸੇ ਹਵਾਰਾ ਸਾਹਿਬ ਨੇ ਜਾਂ ਲਾਹੌਰੀਆ ਸਾਹਿਬ ਨੇ ਜਾਂ ਆਪਣਾ ਤਾਰਾ ਸਾਹਿਬ ਨੇ, ਇਹ ਜਿਹੇ ਜਿੰਨੇ ਵੀ ਸਾਡੇ ਖੜਕੂ ਹੈਗੇ ਨੇ ਸੰਘਰਸ਼ ਦੇ ਵਿੱਚ, ਉਹਨਾਂ ਨੂੰ ਤਾਂ ਜਮਾਨਤ ਤਾਂ ਮਿਲਣੀ ਕੀ ਆ, ਉਹਨਾਂ ਨੂੰ ਤਾਂ ਅੱਜ ਤੱਕ 25-25 ਸਾਲ ਤੋਂ ਪੈਰੋਲ ਵੀ ਨਹੀਂ ਮਿਲੀ ਹੈ। ਸੋ ਜਿਹੜਾ ਤੁਸੀਂ ਸਵਾਲ ਕੀਤਾ ਹੈ, SIT ਜੇ ਪ੍ਰੋਪਰਲੀ ਕੰਮ ਕਰਦੀ ਹੈ, ਜਿਵੇਂ ਕਿ ਖਾਸ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਕਰ ਰਹੇ ਨੇ, ਉਹ ਜੇ ਕਿਸੇ ਨਿਰਣੇ 'ਤੇ ਪੰਜਾਬ ਦੀ ਸਰਕਾਰ ਅਤੇ ਸੈਂਟਰ ਗੌਰਮੈਂਟ ਬਿਨਾਂ ਦਬਾਅ ਪਾਇਆ ਨਿਰਣੇ 'ਤੇ ਜਾਣ ਦਿੰਦੀ ਹੈ ਜਿਹਦੇ ਵਿੱਚ ਸਪਸ਼ਟ ਹੋਊਗਾ, ਤਾਂ ਸਾਡੀ ਸੈਟਿਸਫੈਕਸ਼ਨ ਹੋ ਸਕਦੀ ਹੈ। ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਸਿਰਸੇ ਵਾਲਾ ਬਾਬਾ ਜਿਹੜਾ ਸੌਦਾ ਸਾਧ ਵਾਲਾ, ਅਤੇ ਇੱਕ ਜਿਹੜਾ ਸੈਣੀ DGP ਸਾਬਕਾ, ਜਦੋਂ ਤੱਕ ਇਹ ਸਿੱਧੇ ਰੂਪ 'ਚ ਜਿਹਨਾਂ ਨੇ ਹੁਕਮ ਦੇ ਕੇ ਸਾਰਾ ਕੁਝ ਕਰਵਾਇਆ ਨਹੀਂ ਗ੍ਰਿਫਤਾਰ ਹੁੰਦੇ ਕਿਸੇ ਵੀ SIT ਵੱਲੋਂ, ਉਨੀ ਦੇਰ ਤੱਕ ਸਿੱਖ ਕੌਮ ਦੀ ਜਿਹੜੀ ਸੈਟਿਸਫੈਕਸ਼ਨ ਉਹ ਨਹੀਂ ਹੋ ਸਕਦੀ। ਪ੍ਰੀਤ ਰੰਧਾਵਾ ਕੀ ਰਿਪੋਰਟ, ਲਾਈਵ ਭਾਰਤ।